पिंजरा तो सोने का भी माड़ा सियाने ने कहा पिंजरा तो सोने का भी माड़ा तो तीह साल रहना उन्हें जिनी कुर्बानी कौन कर सकता मतलब हो गया साडी कौम की अणख ते गैरत मर चुकी है। जो 1984 तो बाद साडे बहुत सारे नौजवानों जिहड़ा सरकारां ने अंदर डकिया ते उन्हां दी लड़ाई देखो पेशे तो एडवोकेट ते उह लड़ाई भी लड़दे ने। अज लोड़ है पंजाब उन्होंने योद्या की जेडे कौम की गल कर जिन्होंने असं पंथक धिरां बना के भेजा पंथक पार्टियां बना के भेजा से कौम की गल करे वह तो हथकंडे बन गए सेंटर के वो तो उन्होंने झोली च पै गए तो फिर वह नतीजा ना अच्छ गुस्सा निकल रहा नौजवान असं बंदे फड़े जिहड़े कि नौजवान इदा के लड़के भेजे हुए सन जिहड़े कहिंदे सन सानू फलाने थानेदार ने भेजा एक बारी असीं फड़िया कहिंदा जी असला उत्थे पिया असला जदों गए तो असला तो नहीं मिलिया पर असीं उह भरम बनाउणा इस छपी च पहलां ते छपी जम कौमी इंसाफ मोर्चे दे विच मौजूद आ ते कौमी इंसाफ मोर्चे दे विच किसानी लीडरां दी एंट्री होनी जी है शुरू हो चुकी है। मनजीत राय साढ़े नाल ने गलबात कर लें किसानी अंदोलन दे विच काफ़ी वधिया तरीके नाल इन्होंने डिफेंड किया। राय साहब सब तो पहला अज कौमी इंसाफ मोर्चे दे विच पहुंचे हो एक वड्डा जत्था लैके पहुंचे हो इधर आ के किस तरह का महसूस हो? देखो ये असी गर्व महसूस करते हैं साड़ी कौम का ये मसला है साड़ी कौम के हीरिया का मसला है तो असी ये समझते हैं कि साढ़े चंगे भाग है कि असी ये भी शामिल होए हैं क्योंकि जो लड़ाई उन्होंने लड़ी है जो घालना उन्होंने घाली है हुण तक 30 साल जेलों के रहना औख पिंजरा तो सोने का भी माड़ा है सियाने ने कहा पिंजरा तो सोने का भी माड़ा है तो वो 30-30 साल रहना उन्हें जिनी कुर्बानी कौन कर सकता है वो साड़ी कौम के हीरे ने। पर मैं गल कहांगा असी अपने आप नूं अत्त दे चंगे भाग मंनदे आं कि अज उन्हां नूं रिहाई दा जिहड़ा मोर्चा लगा है तां उहदे विच अज सानूं जिहड़ा दर्शन करन दा मौका मिलिया संगतां दा सो इह निरंतर रोज़ इहदे विच असीं शमूलियत करांगे। लगता नहीं कि सिख संगतां नूं हुण तां इकट्ठे हो जाना चाहिए जिस तरह जगतार सिंह अवारा ने चिट्ठी लिखी है निशान साहब थल्ले कह रहे कि सारी सिख कौम इकट्ठी हो जाए जिस करके प्रैशर पवे की वजह समझदे हो कि आखिर सिख कौम इकट्ठी क्यों नहीं हो रही मोर्चे दे विच पहुंचे अगर तमिलनाडु वाला एग्जाम्पल लगता नहीं कि पंजाब दे विच भी हो सकता ये मार्शल कौम है ये इकट्ठी होना जल्दी वाली गल नहीं हो जाएंगे जे हवारा साहब ने जथेदार साहब ने हुक्म किया है ना तो ये इकट्ठे हो जाएंगे। लोड़ है अज साडी कौम नूं इकट्ठे होने की बिल्कुल मैं कहांगा बच्चे बच्चे इत्थे आना चाहिए ये कल्ली गल बंदी सिंह नूं रिहा कराउण की नहीं अपनी कौम दे अज अणख ते गैरत की भी गल है जे अज ये मोर्चा किसी गलों हवी नवी कोई हुंदी है तो इहदा मतलब ये हो गया कि साडी कौम की अणख ते गैरत मर चुकी है इस करके इहदे विच शमूलियत करनी बनती है। जिस तरह के नाल दादूवाल इधर आए थे तामी साहब इत दिन इधर आए थे किस तरह के देखते हो जिस तरह के नाल उन्हां दे नाल वतीरा किया गया? देखो मैं बहुत बार अपील कर चुका भई साढ़े नौजवान तत्ते आ बहुत ये नहीं चाहिए हरजिंदर सिंह धामी बारे तो मैं पहला भी कहा कि मेरे वसीमा साडा एक है वो मेरे गुआढ़ी पिंड तो ने ते मैं उन्होंने चंगी तरह जानना बड़े अच्छे इंसान ने ठीक है अज विचारक मतभेद हो सकते हैं किसी पार्टी चो है ने उस पार्टी प्रति गुस्सा हैगा लोगों के पर आप उस एक इंसान के चंगे कामों भी देखिए जे कि उस पार्टी अज होने के नाते आप लगता भी गलत है कोई गल तो फिर उन्होंने चंगे काम भी देखिए जदों 1984 तो बाद साढ़े बहुत सारे नौजवानों जिहड़ा सरकारां ने अंदर डकिया तो उन्हों की लड़ाई क्योंकि वह पेशे तो एडवोकेट ने तो वो लड़ाई भी लड़ते रहे सो सानू ये भी जी निगाह मारनी चाहिए आ अच्छे काम भी वे देखने चाहिए ने इंसान के तो बुरे भी पर अज इतने जी है इतने अच्छे बुरे की भी मैं कहूँगा लड़ नहीं अज एक ही लड़ है कि अपनी कौम में एकता की लड़ है इतने एके देना चाहिए इतने कोई गुस्सा गिला जरा आप फिर कड़ सकते मैं पहला भी कह के डे भाई साढ़े को गुस्सा क्ढन साढ़े को इलैक्शन का टाइम हों जिहड़ा इलैक्शन बूथ उहदे अंदर जाके अपना गुस्सा कढ़दे आ ना ते जे इस पार्टी प्रति गुस्सा हैगा उहदा तां कढ़ चुके उहनूं सत्ता तों बाहर कीता होया पर लगता नहीं कि एक मैसेज गलत गया इधरों जिस तरह दे नाल उहनां दी गड्डी दे शीशे पन्ने गए कोई गल नहीं जे उह मैसेज कोई गया उहनूं ठीक करांगे हुण उह मोर्चे दे जिहड़े आगू ने उहनां ने भी किहा कल ते असीं भी सारिआं नूं कहांगे कि नौजवानों इहनूं होश
ਦੇ ਨਾਲ ਜਿਹੜਾ ਮੋਰਚੇ ਨੂੰ ਜਿੱਤਣਾ ਜੋਸ਼ ਦੀ ਵੀ ਤੁਹਾਡੇ ਦੀ ਲੋੜ ਹੈ ਪਰ ਹੋਸ਼ ਦੀ ਵੀ ਲੋੜ ਹੈ ਇਸ ਕਰਕੇ ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਕਿ ਨੌਜਵਾਨੀ 'ਚ ਖੂਨ ਦੀ ਰਵਾਨਗੀ ਵੱਧ ਹੁੰਦੀ ਹੈ ਤੇਜ਼ੀ ਵੱਧ ਹੁੰਦੀ ਹੈ ਉਹ ਇਸ ਕਰਕੇ ਜਲਦੀ ਨਾਲ ਫੈਸਲਾ ਲੈ ਲੈਂਦੇ ਨੇ ਤੇ ਜਲਦੀ ਨਾਲ ਫੈਸਲੇ ਲੈਓ ਹਮੇਸ਼ਾ ਘਾਤਕ ਹੋਇਆ ਕਰਦੇ ਨੇ ਇਸ ਕਰਕੇ ਸਹਿਜਤਾ ਨਾਲ ਫੈਸਲਾ ਲੈਣਾ ਜਿਹੜੇ ਸਾਡੇ ਮੋਰਚੇ ਵਾਲੇ ਆਗੂ ਫੈਸਲਾ ਲੈਂਦੇ ਨੇ ਉਹਨੂੰ ਸਿਰੇ ਚੜਾਈਏ ਉਹਨਾਂ ਦੇ ਨਾਲ ਚੱਲੀਏ ਫਿਰ ਜਿੱਤ ਵੱਲ ਵਧਾਂਗੇ ਧਾਮੀ ਸਾਹਿਬ ਕੱਲ੍ਹ ਇੱਧਰ ਪਹੁੰਚੇ ਸੀਗੇ ਤੇ ਸਿੱਖ ਸੰਗਤਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਅਗਰ ਜੇਲ੍ਹ ਤੋਂ ਬਾਹਰ ਨਿਕਲਦੇ ਆ ਤਾਂ ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਜਿਹੜਾ ਲਾਇਆ ਜਾਵੇ ਮਲਕੀਤ ਸਿੰਘ ਅਮਨਜੀਤ ਰਾਏ ਕੀ ਸੋਚਦੇ ਵੇਖੋ ਮੈਂ ਇਹ ਗੱਲ ਕਹਾਂ ਜੋ ਕੌਮ ਦਾ ਫੈਸਲਾ ਹੋਏਗਾ ਉਹ ਸਭ ਨੂੰ ਮੰਨਣਾ ਹੋਊਗਾ ਉਹਦੇ ਵਿੱਚ ਮੰਨਣਾ ਚਾਹੀਦਾ ਜੇ ਕੌਮ ਕੋਈ ਫੈਸਲਾ ਲੈਂਦੀ ਹੈ ਤੇ ਫਿਰ ਉਹਨੂੰ ਮੰਨਣਾ ਪਏਗਾ ਮਨਜੀਤ ਸਿੰਘ ਉਹਦੇ ਵਿੱਚ ਕੌਣ ਹੈ ਮੈਂ ਤਾਂ ਹਾਮੀ ਭਰਾਂਗਾ ਬਿਲਕੁਲ ਅੱਜ ਲੋੜ ਹੈ ਪੰਜਾਬ ਨੂੰ ਉਹਨਾਂ ਯੋਧਿਆਂ ਦੀ ਜਿਹੜੇ ਕੌਮ ਦੀ ਗੱਲ ਕਰਨ ਜਿਨ੍ਹਾਂ ਨੂੰ ਅਸੀਂ ਪੰਥਕ ਧਿਰਾਂ ਬਣਾ ਕੇ ਭੇਜਿਆ ਸੀ ਪੰਥਕ ਪਾਰਟੀਆਂ ਬਣਾ ਕੇ ਭੇਜਿਆ ਸੀ ਵੀ ਕੌਮ ਦੀ ਗੱਲ ਕਰਨਗੇ ਉਹ ਤੇ ਹਥਕੰਡੇ ਬਣ ਗਏ ਸੈਂਟਰ ਦੇ ਉਹ ਤਾਂ ਉਹਨਾਂ ਦੀ ਝੋੜੀ 'ਚ ਪੈ ਗਏ ਤੇ ਫਿਰ ਉਹਦਾ ਨਤੀਜਾ ਨਾ ਜੋ ਅੱਜ ਗੁੱਸਾ ਨਿਕਲ ਰਿਹਾ ਨੌਜਵਾਨਾਂ ਦਾ ਇਸ ਕਰਕੇ ਅੱਜ ਲੋੜ ਹੈ ਉਹਨਾਂ ਲੋਕਾਂ ਦੀ ਅੱਜ ਉਹਨਾਂ ਨੌਜਵਾਨਾਂ ਦੀ ਉਹਨਾਂ ਹੀਰਿਆਂ ਦੀ ਜਿਹੜੇ ਕੌਮ ਦੀ ਗੱਲ ਕਰਨ ਪੰਜਾਬ ਦੀ ਗੱਲ ਕਰਨ ਪੰਜਾਬ ਦੀ ਲੜਾਈ ਲੜਨ ਤੇ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਕਿਉਂਕਿ ਮੋਰਚਾ ਲਗਾਤਾਰ ਵੱਧ ਰਿਹਾ ਸਿੱਖ ਸੰਗਤਾਂ ਲਗਾਤਾਰ ਇੱਧਰ ਆ ਰਹੀਆਂ ਨੇ ਤੁਸੀਂ ਵੀ ਇੱਧਰ ਪਹੁੰਚੇ ਹੋ ਔਰ ਕਿਸਾਨ ਲੀਡਰ ਵੀ ਕਾਫੀ ਦਿਨਾਂ ਦੇ ਵਿੱਚ ਆਣਗੇ ਇਕੱਠ ਵੱਡਾ ਹੋਣ ਵਾਲਾ ਫਿਰ ਉਸੇ ਤਰ੍ਹਾਂ ਏਜੰਸੀਆਂ ਤਾਰ ਇਹ ਮੋਰਚੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੀਆਂ ਤਾਰ ਪੀੜੋ ਕਰਨ ਦੀ ਕੋਸ਼ਿਸ਼ ਕਰਨਗੀਆਂ ਸਿੱਖ ਬੇਸ ਦੇ ਵਿੱਚ ਕਾਫੀ ਲੋਕ ਆਉਣਗੇ ਜਿਹੜੇ ਪੋਲੀਟਿਕਸ ਕਰਨਗੇ ਵੱਡੀ ਕੁਰਸੀਆਂ ਵਾਲੇ ਕਈ ਲੋਕਾਂ ਨੂੰ ਭੇਜਣਗੇ ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਮੈਨੇਜ ਕਰਨਗੇ ਇਹੀ ਤਾਂ ਨੌਜਵਾਨਾਂ ਨੂੰ ਸਤਰਕ ਰਹਿਣ ਦੀ ਲੋੜ ਹੈ ਆਪਾਂ ਨੂੰ ਲੜਨੇ ਦੀ ਨਹੀਂ ਦਿੱਲੀ ਮੋਰਚੇ 'ਚ ਇਹੀ ਕੁਝ ਹੁੰਦਾ ਸੀ ਮੇਰੀ ਡਿਊਟੀ ਸੀ ਐਜ਼ ਏ ਵਲੰਟੀਅਰ ਇੰਚਾਰਜ ਦੀ ਉੱਥੇ ਔਰ ਰਾਤ ਨੂੰ ਕਈ ਲੜਕੀਆਂ ਉੱਥੇ ਆਉਂਦੀਆਂ ਸਨ ਪਕੜ ਪਕੜ ਕੇ ਥਾਣੇ ਦਿੱਤੀਆਂ ਮੈਂ ਆਪਣੇ ਹੱਥੀਂ ਫੋਨ ਕੀਤਾ ਉੱਥੇ ਜਿਹੜਾ ਕੁੰਡਲੀ ਐਸ ਐਚ ਓ ਸੀ ਉਹ ਫੋਰਸ ਆ ਕੇ ਲੈ ਕੇ ਜਾਇਆ ਕਰਦੀ ਸੀ ਅਸੀਂ ਬੰਦੇ ਫੜੇ ਜਿਹੜੇ ਕਿ ਨੌਜਵਾਨ ਇੱਦਾਂ ਦੇ ਲੜਕੇ ਭੇਜੇ ਹੋਏ ਸਨ ਜਿਹੜੇ ਕਹਿੰਦੇ ਸਨ ਸਾਨੂੰ ਫਲਾਣੇ ਥਾਣੇਦਾਰ ਨੇ ਭੇਜਿਆ ਇੱਕ ਵਾਰੀ ਅਸੀਂ ਫੜਿਆ ਉਹ ਕਹਿੰਦਾ ਜੀ ਅਸਲਾ ਉੱਥੇ ਪਿਆ ਅਸਲਾ ਜਦੋਂ ਗਏ ਤਾਂ ਅਸਲਾ ਤਾਂ ਨਹੀਂ ਮਿਲਿਆ ਪਰ ਅਸੀਂ ਉਹ ਭਰਮ ਬਣਾਉਣ ਆਏ ਸੀ 26 ਤੋਂ ਪਹਿਲਾਂ ਅਤੇ 26 ਜਨਵਰੀ ਤੋਂ ਸੋ ਉਹ ਜਦੋਂ ਅਸੀਂ ਪੁਲਿਸ ਨੂੰ ਦਿੱਤਾ ਸਾਡੇ ਕੋਲ ਤਾਂ ਉਹ ਕਹਿੰਦਾ ਸੀ ਮੈਨੂੰ ਐਂ ਨੇ ਭੇਜਿਆ ਪੁਲਿਸ ਵਾਲੇ ਬੰਦੇ ਨੇ ਸਰਕਾਰ ਨੇ ਭੇਜਿਆ ਅਤੇ ਜਦੋਂ ਪੁਲਿਸ ਕੋਲ ਚਲਾ ਗਿਆ ਤਾਂ ਫਿਰ ਉਹ ਕਹਿਣ ਲੱਗ ਪਿਆ ਮੇਰੀ ਗਰਦਨ 'ਤੇ ਚਾਕੂ ਰੱਖ ਕੇ ਮੇਰੇ ਤੋਂ ਮੀਡੀਆ ਸਾਹਮਣੇ ਕਹਾਇਆ ਸੋ ਸਰਕਾਰ ਇੱਦਾਂ ਦਾ ਤੰਤਰ ਬਣਾਉਂਦੀ ਹੁੰਦੀ ਵੱਡੇ ਤੰਤਰ ਨੇ ਸਰਕਾਰਾਂ ਦੇ ਕੋਲ ਪਰ ਆਪਾਂ ਉਹ ਵੀ ਅੰਦੋਲਨ ਨੂੰ ਠਰੰਮੇ ਨਾਲ ਜਿੱਤਿਆ ਏਕਤਾ ਨਾਲ ਜਿੱਤਿਆ ਸਹਿਜਤਾ ਨਾਲ ਜਿੱਤਿਆ ਬਜ਼ੁਰਗਾਂ ਤੋਂ ਸੇਧ ਲੈ ਕੇ ਜਿੱਤਿਆ ਸੋ ਇਹਨੂੰ ਵੀ ਆਪਾਂ ਮੋਰਚੇ ਨੂੰ ਇਸੇ ਤਰੀਕੇ ਨਾਲ ਸਹਿਜਤਾ ਨਾਲ ਬਜ਼ੁਰਗਾਂ ਤੋਂ ਸੇਧ ਲੈ ਕੇ ਇਸ ਮੋਰਚੇ ਨੂੰ ਜਿੱਤਣਾ ਕਾਹਲਾਪਨ ਨਹੀਂ ਤੇਜ਼ੀ ਨਹੀਂ ਕਰਨੀ ਗੁੱਸਾ ਨਹੀਂ ਕਰਨਾ ਸਹਿਜਤਾ ਨਾਲ ਇਹ ਜਿੱਤਾਂਗੇ ਮੋਰਚਾ ਅਤੇ ਕੀ ਸੁਨੇਹਾ ਲੈਣਾ ਚਾਹੋਗੇ ਮੋਰਚੇ ਤੋਂ ਕਿਉਂਕਿ ਲੱਗਦਾ ਕਿ ਅਗਰ ਵੱਡੇ ਪੱਧਰ 'ਤੇ ਇੱਧਰ ਸੰਗਤਾਂ ਪਹੁੰਚਦੀਆਂ ਨੇ ਤਾਂ ਪ੍ਰੈਸ਼ਰ ਜਲਦ ਪਊਗਾ ਅਤੇ ਜਲਦ ਹੀ ਵੱਡਾ ਫੈਸਲਾ ਆਊਗਾ ਬਿਲਕੁਲ ਮੈਂ ਸਾਡੀ ਖਾਸ ਕਰ ਸਿੱਖ ਕੌਮ ਨੂੰ ਔਰ ਪੂਰੇ ਪੰਜਾਬ ਨੂੰ ਇਹ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਇਹ ਅੱਜ ਪੰਜਾਬ ਦੀ ਪੰਜਾਬੀਅਤ ਦੀ ਸਿੱਖ ਕੌਮ ਦੀ ਅਤੇ ਕੌਮ ਦੇ ਹੀਰਿਆਂ ਦੀ ਗੱਲ ਹੈ ਇਨਸਾਫ਼ ਦੀ ਗੱਲ ਹੈ ਸਾਡੇ ਪਰਮ ਪਿਤਾ ਦੀ ਬੇਅਦਬੀ ਕੀਤੀ ਹੈ ਉਹਦੀ ਗੱਲ ਹੈ ਇਨਸਾਫ਼ ਲੈਣ ਦੀ ਔਰ ਮੈਂ ਗੱਲ ਕਹਾਂਗਾ ਇੱਥੇ ਜੇਕਰ ਕਿਸੇ ਦੀ ਅਣਖ ਨਹੀਂ ਜਾਗਦੀ ਫਿਰ ਉਹਦਾ ਜ਼ਮੀਰ ਮਰਿਆ ਹੋਇਆ ਇਸ ਕਰਕੇ ਆਪਣੇ ਪਰਿਵਾਰਾਂ ਸਹਿਤ ਆਪਣੀ ਅਣਖ ਨੂੰ ਜਗਾਓ ਅਤੇ ਇੱਥੇ ਸਾਰੇ ਪਹੁੰਚੋ ਸਮੇਂ ਸਿਰ ਠੀਕ ਹੈ ਘਰਾਂ ਦੇ ਕੰਮਕਾਰ ਹੁੰਦੇ ਜਿਵੇਂ ਦਿੱਲੀ ਮੋਰਚੇ 'ਚ ਸ਼ਮੂਲੀਅਤ ਕਰਦੇ ਸੀ ਵਾਰੋ ਵਾਰੀ ਵਾਰੀਆਂ ਪਾ ਲਓ ਇੱਕ ਨਗਰ ਦੇ ਵਿੱਚੋਂ ਪੰਜ ਸੱਤ ਬੰਦੇ ਇੱਕ ਵਾਰੀ ਆ ਗਏ ਪੰਜ ਸੱਤ ਫਿਰ ਆ ਗਏ ਇੱਦਾਂ ਹੀ ਅੱਗੇ ਦਿੱਲੀ ਮੋਰਚਾ ਚੱਲਿਆ ਇਸ ਮੋਰਚੇ ਨੂੰ ਵੀ ਸਫਲਤਾ ਲੈ ਕੇ ਜਾਣਾ ਅਤੇ ਇੱਥੇ ਪੂਰੇ ਪੰਜਾਬ ਨੂੰ ਆਉਣਾ ਚਾਹੀਦਾ ਹੈ ਔਰ ਇਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ ਔਰ ਏਕੇ 'ਚ ਰਹਿਣਾ ਚਾਹੀਦਾ ਬਹੁਤ ਬਹੁਤ ਧੰਨਵਾਦ ਅਤੇ ਮਨਜੀਤ ਰਾਏ ਸਾਡੇ ਨਾਲ ਸੀਗੇ ਅਤੇ ਗੱਲਬਾਤ ਕੀਤੀ ਹੈ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਪਹੁੰਚੇ ਨੇ ਵੱਡਾ ਜੱਥਾ ਲੈ ਕੇ ਕੱਲ੍ਹ ਲੱਖੋਵਾਲ ਪਹੁੰਚੇ ਸੀਗੇ ਤਾਂ ਕਿਸਾਨ ਲੀਡਰਾਂ ਦੀ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਐਂਟਰੀ ਹੋਣੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਸਿੱਖ ਸੰਗਤਾਂ ਵੀ ਲਗਾਤਾਰ ਇੱਧਰ ਪਹੁੰਚ ਰਹੀਆਂ ਨੇ ਪਰ ਦੇਖਣਾ ਇਹ ਹੋਵੇਗਾ ਕਿ ਆਖਰ ਕਿ ਕਦੋਂ ਤੱਕ ਸਰਕਾਰਾਂ ਮੋਰਚੇ ਦੇ ਵਿੱਚ ਆ ਕੇ ਗੱਲ ਕਰਦੀਆਂ ਨੇ ਜਾਂ ਫਿਰ ਬੰਦੀ ਸਿੰਘਾਂ ਨੂੰ ਲੈ ਕੇ ਗੱਲ ਕਰਦੀਆਂ ਨੇ ਤਮਾਮ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ ਵੀਡੀਓ ਜਰਨਲਿਸਟ ਹੈਪੀ ਦੇ ਨਾਲ ਸਕਰੋਲ ਪੰਜਾਬ ਟੀਵੀ ਚੰਡੀਗੜ੍ਹ ਮੋਹਾਲੀ ਬੋਰਡਰ